हेलो एवरीवन, की हाल चाल ने सारयां दे। स्वागत है जी तुहाडे अपने चैनल भुल्लर क्लिक्स दे उत्ते। मेरा नाम है गुरविंदर एंड मोस्टली इस चैनल ते तुसीं फिल्मां दे वैब सीरीज़ दे रिव्यू देखदे हो। लास्ट वीक ही आपां ने आश्रम 3 दा रिव्यू कीता गा, वो चैक कर सकदे हो तुसीं साइट ते कॉर्नर दे उत्ते। अज दी जिहड़ी ब्लॉग है, एक तरह नाल मूवमेंट है, थोड़ी जी डिफरेंट है। वीडियो मेरे लिए लाइफ टाइम मूवमेंट है, क्योंकि अज मेरा हैगा US टूरिस्ट वीज़ा ला लो, ट्रैवल वीज़ा ला लो, विजिटर वीज़ा ला लो, जिहड़ा 10 साल ही लगता हुंदा कैनेडा तो, जे तुसीं वर्क परमिट ते हो। उहदा इंटरव्यू आ टोरंटो। सो मेरे लिए बहुत वड्डी गल आ गई, लोकां लई जमी नॉर्मल गल होगी। जां तां फिर घंटे दे विच आपां 2 घंटे विच, हुण 9 बजे नेगे। इत्थों मैं जाणा पहलां मांगट कोल, क्योंकि टोरंटो पार्किंग नहीं मिलदी हुंदी, मांगट नूं लै जूंगा नाल। फिर उत्थे जा के उह चलेंगे ऊबर वगैरह कर लूगा जिवें वी। एंड ज़्यादा 2 घंटे मैं 7वें आसमान पर होऊंगा भी हाँ दुनिया तो फुद्दू आ, या फिर 2 घंटे बाद आप फुद्दू बज जाएंगे। सो बने रहे हो वीडियो दे विच, एंड देखते हैं की बनता। कार मैं स्टार्ट नहीं करी हैगी अज पहला, क्योंकि गर्मी दे विच लोड नहीं हुंदी हैगी। अज मौसम देख लो, ब्रैम्पटन का मौसम गुड आ वैसे समर दे अकॉर्डिंग। सो डॉक्यूमेंट मैं चक ले सारे, इच बहता है तुसी सारी सियाने होना, जिन्ना जिहड़े वीडियो देख रहे ने तुहाडे कोल ऑलरेडी होऊगा। जिन्ना कोल नहीं हैगा ये डॉक्यूमेंट, इहदे विच इक अपना पासपोर्ट लगदा ओरिजिनल, वर्क परमिट हो गया जिहड़ा कि तुहाडा कैनेडा दे विच स्टेटस दा प्रूफ हो गया, उहदी फोटो कॉपी लै लो, नाल ओरिजिनल भी चाहीदा। बाकी इक जो तुसी US लई फॉर्म भरदे हो उहदा कन्फर्मेशन, एंड एक टोटल फॉर्म की होर हुंदा प्रिंट। उस तुसीं जदों अप्लाई करदे हो पता लगे $250 लग्या सी मेरा, एंड क्योंकि बिजी बहुत हुंदा गा। मैनू May 2023 की डेट मिली सी, हुण जून चलदा गा। मैं फरवरी दे विच करी सी 1 साल दी, फिर इंस्टाग्राम ते मैं वो भी आईडी मैनशन कर दूंगा, कुड़ी ने $100 लिया, मेरी डेट प्रीपोन करवा दी, मतलब मेरा फायदा हो गया। सो अज देखते हैं भी सच्चे फायदा होया जां ना, जे वीज़ा लगता वा। देखो सो अपना आगे डॉक्यूमेंट आ अपनी आगे चाह थोड़ा जहा रीसेंटली दिन अच मेरे फ्रेंड नूं कोविड हो गया, तो फिर मैं भी एक्सपोजर हो गया था बुखार। फ्रेंड नूं कोविड सीगा उहदे करके मैनू भी एक्सपोजर हो गया, एंड जिहदे करके मैनू भी खासी खंघ बुखार जी हैगी, बट हुण ठीक है। बाकी अच देखदे हां की बनदा। मौसम अज लिटरली बहुत चंगा हैगा, समर वैसे बहुत सोहनी हुंदे आ कैनेडा दे। हेलो, मैं एक मिनट च पहुंच गया, ते मैनूं इधर पार्किंग ले चलावां जां उधर चर्च ली चलावां? इत्थे ले जा, अंदर ही ले जा, अंदर पार्किंग रजिस्टर कर दे फिर मेरी। ओके। हाँ जट्टा,
ਉਹ 45 ਮਿੰਟ ਦਿਖਾ ਰਿਹਾ ਆਪਾਂ ਨਿਕਲਦੇ ਹੀ ਆ ਫਿਰ ਤੇ ਕੁਛ ਨਹਾਉਣਾ ਧੋਣਾ ਜਾਂ ਕੁਛ ਕਰਨਾ ਨਾ 9:50 ਹੋ ਗਏ 45 ਮਿੰਟ ਮੰਨ ਕੇ ਚੱਲ ਵੀ 10:40-45 ਤੇ ਪਹੁੰਚਾਂਗੇ ਤੂੰ ਆ ਜਾ ਕੇਰਾ ਚੱਲਦੇ ਆ ਲਓ ਆ ਜਾ ਮੈਂ ਪਾਰਕਿੰਗ 'ਚ ਹੀ ਆਉਣਾ ਤੇਰੇ ਕੋਲ ਠੀਕ ਹੈ ਇੱਥੇ ਨਿਕਲ ਆ ਗਿਆ ਮੈਂ ਤਾਂ ਪਹੁੰਚ ਗਿਆ ਤੂੰ ਆ ਜਾ ਓਕੇ ਮੈਨੂੰ ਲੱਗਿਆ ਤੂੰ ਇੱਧਰੋਂ ਆਏਗਾ ਪਤਲਾ ਹੋ ਗਿਆ ਲੱਗਦਾ ਕਿ ਟੀ ਸ਼ਰਟ ਹੈ ਜੀ ਠੀਕ ਆ ਮੰਗਟਾ ਵੇ ਮੰਗ ਚਲਾ ਮੈਂ ਹੀ ਲੈਣਾ ਕੋਈ ਨਾ ਕਿਤੇ ਚਲਾਉਣੀ ਆ ਤੂੰ ਚਲਾ ਲਾ ਚਮਕਾਈ ਨੀ ਇਹ ਚਿੱਟੇ ਰੰਗ ਦਾ ਕਮਾਲ ਆ ਗੱਡੀ ਤੋਂ 2 ਹਫ਼ਤੇ ਹੋ ਗਏ ਮੈਨੂੰ ਧੋਤੀ ਚਿੱਟੇ ਰੰਗ ਕਰਕੇ ਦੀਨੇ ਨੀ ਮੈਲੀ ਹੋਈ ਕਰ ਲਾ ਕੇ ਸਟਾਰਟ ਤੈਨੂੰ ਆਏ ਆ ਰਿਲੈਕਸ ਹੋ ਕੇ ਨਾ ਬੈਠਿਆ ਕਰ ਬ੍ਰੋ ਆ ਕਰ ਲਾ ਇਹਨੂੰ ਸਾਨੂੰ ਫੋਨ ਦਿੰਦੇ ਪਾਪਾ ਲੋਕੇਸ਼ਨ ਪਾ ਲਾ ਹਾਂ ਮੈਂ ਸਿਰਫ ਜੇ ਕੱਲ ਨੂੰ ਫਰੀ ਤੇ ਗਏ ਕੰਨਾ ਸੀ 225 ਮੇਰੇ ਤੇ ਹੋਊਗਾ 1 ਮਿੰਟ ਮੈਂ ਦੱਸਦਾ ਐਡਰੈਸ ਮਤਲਬ ਰੇਸ ਜਦੋਂ ਬਿਨਾ ਰੇਸ ਤੋਂ ਜਿੰਨੀ ਤੁਰਦੀ ਆ ਮੇਰੇ ਵਾਲੀ ਬਿਨਾ ਰੇਸ ਤੋਂ ਬੈਕ ਹੋ ਜਾਂਦੀ ਆ ਪ੍ਰੋਪਰ ਰੁੜ ਜਾਂਦੀ ਆ ਪੂਰੀ ਐਨ ਪ੍ਰੋਪਰ ਬੈਕ ਕਰ ਸਕਦਾ ਤੂੰ ਬਿਨਾ ਮੇਬੀ ਟਾਇਰਾਂ ਕਰਕੇ ਨਾ ਹੋਵੇ ਹਾਂ ਇਹ ਵੀ ਗ੍ਰਿਪ ਜ਼ਿਆਦਾ ਤੇਰੇ ਬਾਕੀ ਹਰੇਕ ਮਾਡਲ ਦਾ ਇਹ ਰੱਬ ਦਾ ਸਿਸਟਮ ਤੇ ਉਹ ਟਾਇਰਾਂ ਕਰਕੇ ਫਿਰ ਜ਼ਿਆਦਾ ਚੌੜਾ ਹੋਣ ਕਰਕੇ ਮੇਬੀ ਸੜਕ ਤੇ ਜ਼ਿਆਦਾ ਪਿਛੇ ਰਹਿੰਦਾ ਚੱਲ ਦੇਖੋ ਕੀ ਬਣਦਾ ਲਾਈਫ ਟਾਈਮ ਮੂਵਮੈਂਟ ਆ ਜੱਟਾ ਆਪਣੀ ਸਾਈਡ ਤੇ ਸਤਲੁਜ ਦਰਿਆ ਆ ਗਿਆ ਦੁਨੀਆਂ ਫਿਰਦੀ ਰਹਿੰਦੀ ਦਰਿਆ ਕੰਢੇ ਬਹੁਤ ਕੋਈ ਮਾਰਨਿੰਗ ਵਾਕ ਕਰਦਾ ਕੋਈ ਰਨਿੰਗ ਕਰਦਾ ਕੋਈ ਕੁਛ ਕਰਦਾ
ਜਿਵੇਂ ਚੰਡੀਗੜ੍ਹ ਰਾਜਪੁਰੇ ਵਾਂਗੂ ਰਾਜਪੁਰੇ ਪਹੁੰਚ ਜਾਂਦੇ ਆ ਜਾਂ ਫਿਰ ਇੰਡਸਟਰੀਅਲ ਏਰੀਆ ਉਵੇਂ ਟੋਰਾਂਟੋ ਦਾ ਬਾਹਰਲਾ ਬਾਹਰਲਾ ਹਿੱਸਾ ਚੜਾਉਣ ਚੱਲਿਆ ਓਕੇ ਫਿਰ ਗੁੱਡ ਲੱਕ ਵੀ ਜੱਟਾ ਖਿੱਚਦੇ ਕੰਮ A few moments later. हाँ जी हाँ कैसे हैं हाँ पासपोर्ट रख ले जैसा सैंपल आके पे जन के भीड़ रख ले यार रख ले तेरे यार आलू भी मांगता पता नहीं साला ਵੀ ਪਹਿਲੀ ਵਾਰੀ ਐ ਹੋ ਰਿਹਾ ਵੀ ਸਾਰੀ ਖੁਸ਼ੀ ਨਹੀਂ ਹੋ ਰਹੀ ਪਤਾ ਨਹੀਂ ਮਤਲਬ ਖੁਸ਼ੀ ਤਾਂ ਹੋ ਰਹੀ ਆ ਪਤਾ ਨਹੀਂ ਉਹੀ ਗੱਲ ਵੀ ਪਹਿਲੀ ਵਾਰੀ ਚ ਬਣ ਗਿਆ ਹਨਾ ਵੀ ਪਹਿਲਾਂ ਦੋ ਤਿੰਨ ਵਾਰੀ ਧੱਕੇ ਖਾ ਕੇ ਬਣਦਾ ਗਾ ਅੱਜ ਜਾਣ ਸਾਰੋਂ ਨੇ ਕੁਛ ਨੀ ਪੁੱਛਿਆ ਕਹਿੰਦਾ ਵੀ ਤੇਰਾ ਕੀ ਨਾਮ ਆਗਾ ਮਤਲਬ ਸੋਰੀ ਕਹਿੰਦਾ ਕਿੰਨਾ ਟਾਈਮ ਹੋ ਗਿਆ ਕੈਨੇਡਾ ਚ ਤੇ ਕਹਿੰਦਾ ਵੀ ਕੀ ਕਰਦਾ ਗਾ ਮੈਂ ਕਿਹਾ ਵਾਲਮਾਰਟ ਲਈ ਡਰਾਈਵ ਕਰਦਾ ਦੁਆ ਕਹਿੰਦਾ ਯੂਰ ਵੀਜ਼ਾ ਇਜ਼ ਦੁਨੀਆ ਥੋੜਾ ਹੋਰ ਜ਼ਿਆਦਾ ਖੁਸ਼ੀ ਪਤਾ ਨੀ ਬਿਮਾਰ ਕਰਕੇ ਕੁਛ ਖਾਧਾ ਨੀ ਸਾਰੀ ਨੰਬ ਜੀ ਫੀਲਿੰਗ ਆ ਜਿਵੇਂ ਪਹਿਲਾਂ ਐਕਸਾਈਟਮੈਂਟ ਹੁੰਦਾ ਹੋ ਗਿਆ ਲਾਈਸੈਂਸ ਹੁਣ ਚੁੱਪ ਹੋ ਗਿਆ ਵੀ ਇਦੋਂ ਵੱਧ ਕੀ ਕਰੀਏ ਯਾਰ ਓਏ ਵੀਰੇ ਆਪਣਾ ਪਹਿਲੀ ਵਾਰ ਚ ਕਦੇ ਕੁਝ ਬਣਿਆ ਨਹੀਂ ਨਾ ਲਾਇਸੈਂਸ ਵੀ ਚਾਰ ਵਾਰ ਚ ਬਣਿਆ ਟਰੱਕ ਦਾ ਦੋ ਤਿੰਨ ਵਾਰ ਚ ਬਣਿਆ ਫਿਰ ਗੱਡੀ ਦਾ ਲਾਇਸੈਂਸ ਪੰਜਵੀਂ ਵਾਰ ਚ ਬਣਿਆ ਸੀ ਇਹ ਕੰਮ ਪਹਿਲੀ ਵਾਰ ਹੋਇਆ ਤਾਂ ਕਰਕੇ ਮੈਨੂੰ ਲੱਗਦਾ ਇਹ ਕੰਮ ਹੋ ਰਿਹਾ ਵੀ ਸਾਲੀ ਐ ਨੀ ਵੀ ਹਾਂ ਯਾਰ ਬਹੁਤ ਵੱਡਾ ਕੰਮ ਹੋ ਗਿਆ ਵੀ ਬਸ ਪੱਟ ਤੇ ਥਾਪੀ ਵੱਜੀ ਨਹੀਂ ਹਾਂ ਉਹੀ ਗੱਲ ਆ ਮੈਂ ਘਰਦਿਆਂ ਨੂੰ ਫੋਨ ਕਰਦਾ ਹਾਂ ਕਰਦਾ ਗਾ ਘਰਦਿਆਂ ਨੂੰ Papa, I got it. I have done Papa. This. ਉਹਦਾ ਹੀ ਬੁਖਾਰ ਦੀ ਫਿਕਰ ਕਰੀ ਜਾਂਦੇ ਸੀ ਚੱਕ ਲਓ ਇਹ ਵੀ ਉਦੋਂ ਨੀ ਚੱਕਦੇ ਹੈਲੋ ਹਾਂ ਡੈਡੀ ਲੱਗ ਗਿਆ ਅਮਰੀਕਾ ਦਾ ਵੀ ਵੀਜ਼ਾ ਲਵਾ ਲਿਆ ਆਪਾਂ ਨੇ ਹੁਣ ਤਾਂ ਆਪਾਂ ਅਮਰੀਕਾ ਐ ਜਾ ਸਕਦੇ ਹਾਂ ਜਿਵੇਂ ਮੰਨ ਲਾ ਵੀ ਬਟ ਨਹੀਂ ਟੱਪਦੇ ਹੁੰਦੇ ਵੀ ਜਦ ਬਿਆਸ ਜਾ ਕੇ ਆਉਣੇ ਹੱਥ ਨੇ ਵਧਾਈ ਅੰਕਲ ਜੀ ਮੁੰਡਾ ਅਮਰੀਕਾ ਵਾਲਾ ਵੀ ਹੋ ਗਿਆ ਹੁਣ ਹਾਂ ਠੀਕ ਹੈ ਜੀ ਠੀਕ ਹੈ ਜੀ ਡੈਡੀ ਯਾਰ ਤੂੰ ਐ ਲਾ ਲਾ ਵੀ ਸਾਲਿਆਂ ਨੇ ਤੂੰ ਐ ਲਾ ਵੀ ਕੈਨੇਡਾ ਦਾ ਹਿਸਾਬ ਆ ਸਾਲਿਆਂ ਨੇ ਕੁਛ ਨਹੀਂ ਪੁੱਛਿਆ ਮੈਨੂੰ ਕਹਿੰਦਾ ਜੀ ਕਿੰਨਾ ਟਾਈਮ ਹੋ ਗਿਆ ਕੈਨੇਡਾ ਆਇਆਂ ਨੂੰ ਕਰਨ ਜੀ ਹਾਂਜੀ ਹਾਂਜੀ ਚੱਲੀਏ ਫਿਰ ਹੁਣ ਤਾਂ ਤੇ ਹੋ ਗਏ ਬਾਬਾ ਮੈਨੂੰ ਪਹਿਲੀ ਵਾਰੀ ਤੁਹਾਡੇ ਵਾਲਾ ਕੰਮ ਹੋ ਰਿਹਾ ਉਹ ਮੈਂ ਨੰਬ ਜਿਹਾ ਹੋ ਗਿਆ ਜਦੋਂ ਵੀਜ਼ਾ ਮਿਲ ਗਿਆ ਮਤਲਬ ਮੈਂ ਜੋ ਮੈਂ ਚੰਬਲ ਜਾਂਦਾ ਹੁੰਦਾ ਪਤਾ ਨਹੀਂ ਪਹਿਲੀ ਵਾਰੀ 'ਚ ਕੰਮ ਬਣ ਗਿਆ ਤਾਂ ਕਰਕੇ ਪਤਾ ਨਹੀਂ ਮੈਂ ਬਿਮਾਰ ਸੀ ਤਾਂ ਕਰਕੇ ਵੀ ਹਾਂ ਯਾਰ ਮਿਲ ਗਿਆ ਇਹ ਨਹੀਂ ਵੀ ਮੈਂ ਸਾਲ ਮਾਰੀ ਜਿਵੇਂ ਮੈਂ ਜਾਣ ਤੋਂ ਪਹਿਲਾਂ ਜੇ ਐਕਸਾਈਟਡ ਹੈਗਾ ਸੀ ਤੇ ਮੈਂ ਉਦੋਂ ਬਾਅਦ 'ਚ ਮੈਂ ਨਰਮ ਜਿਹਾ ਮੰਗਟ ਗਿਆ ਸੀ ਵਧੀਆ ਵਧੀਆ ਜਸਕਰਨ ਤੂੰ ਦੱਸ ਬਾਈ ਕਿਵੇਂ
ਮੈਂ ਹੁਣ ਵੀਰੇ ਹੌਸਲੇ ਚ ਆ ਜਾਊਗਾ ਨਾ ਜੇ ਵੀਰ ਜੀ ਉਹਨਾਂ ਦਾ ਲੱਗ ਗਿਆ ਆਪਣਾ ਵੀ ਲੱਗ ਜੂ ਐਡੀ ਕੋਈ ਗੱਲ ਹੈ ਨੀ ਹਾਂ ਯਾਰ ਬਾਬਾ पट्टू ने फोन हेलो भाजी देखो मैं आपदा कर लिया अमरीका का हीला ठीक है तुसी आपदा देखो हम मैनू नहीं पता यार कम ते कम ते ठीक है मैं तो बधाई देनिया थी मैं मांग च चले परौंठे खान You will see me in New York. New York. हाँ, मांगट ने अजय ने पल्ला पाया नहीं हैगा। कर दे हैं हूँ ना करांगे हौसला हो गया हूँ। आप कट्ठी कर दे हैं अप्लाई। तुसी दोए कर दे हो। मरे बिल्ला हो जाए फिर आप कट्ठी करो। ट्रांटो में जानती बाहर दस लाख। फिर आमंगे कल। ਸੋ ਇਹ ਸੀ ਸਾਡੀ ਛੋਟੀ ਜਿਹੀ ਟ੍ਰੀਟ ਵੀਜ਼ੇ ਦੀ ਖੁਸ਼ੀ ਦੇ ਵਿੱਚ ਆਈ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਾਂ ਮੂਵੀਜ਼ ਦੇ ਵੈਬ ਸੀਰੀਜ਼ ਦੇ ਰਿਵਿਊ ਕਰਦੇ ਰਹਿੰਦੇ ਹਾਂ ਐਂਡ ਇਹੋ ਜਿਹੀਆਂ ਡਿਫਰੈਂਟ ਵੀਡੀਓਜ਼ ਵੀ ਪਾਉਂਦੇ ਰਹਿੰਦੇ ਹਾਂ ਬਾਕੀ ਤੁਸੀਂ ਮੈਨੂੰ ਇੰਸਟਾ 'ਤੇ ਵੀ ਫੋਲੋ ਕਰ ਸਕਦੇ ਹੋ ਗੁਰਵਿੰਦਰ ਸਿੰਘ ਭੁੱਲਰ